एक ओंकार सतिनाम करता पुरख निर्भउ निर्वैर अकाल मूरत अजूनी सै भंग गुर प्रसाद जप आद सच जुगाद सच है भी सच नानक होसी भी सच। ਮੈਨੂੰ ਸਾਡੀ ਤਾਂ ਰਿਸ਼ਤੇ ਤੋਂ ਨਾ ਹੈ। ਨਾ ਨਹੀਂ ਭੈਣ ਜੀ, ਆਹ ਕੀ ਲੋੜਾ ਮਾਰਿਆ ਤੈਂ ਮੇਰੇ ਸਿਰ 'ਤੇ ਸੋਟਾ ਨਾ ਮਾਰ। ਸਾਡੀ ਤਾਂ ਮਲੂਕ ਜੀ ਧੀ ਸੁਣ ਕੇ ਥਾਂ ਹੀ ਮਰ ਜਾਓ, ਸ਼ਰੀਕੇ 'ਚ ਸਾਡੀ ਅੜਥੁਥੂ ਹੋ ਜੂ। ਨਾਲੇ ਤੂੰ ਵੀ ਧੀਆਂ ਦੀ ਮਾਂ ਹੈ, ਸਾਡੇ 'ਤੇ ਰਹਿਮ ਕਰ। ਤੇਰੇ ਤੋਂ ਕਿਹੜਾ ਕੁਛ ਲੁਕਿਆ ਹੋਇਆ ਭੈਣ ਜੀ, ਨਾਲੇ ਤੇਰੀ ਧੀ ਕਿਹੜਾ ਖੁਸ਼ ਹੈ ਇਸ ਰਿਸ਼ਤੇ ਤੋਂ। ਉਦੋਂ ਤਾਂ ਆਪਦਾ ਰੋਣਾ ਧੋਣਾ ਹੀ ਨਹੀਂ ਮੁੱਕਦਾ, ਸਾਡੇ ਟੱਬਰ 'ਚ ਕਿੱਥੋਂ ਭੇਜੂ। ਨਾਲੇ ਜੇ ਜਵਾਕਾਂ ਦੀ ਹੁਣੇ ਦਾਲ ਨਹੀਂ ਗਲਦੀ, ਗਾਹਾਂ ਕਿਵੇਂ ਨਹੀਂ। ਸਾਡਾ ਤਾਂ ਭਾਈ ਮੁੰਡਾ ਨਾ ਨੁੱਕਰ ਜੀ ਕਰਦਾ, ਫੇਰ ਭਲਾ ਧੱਕਾ ਕਿਵੇਂ ਦੇ ਦਈਏ। ਕੀ ਹੋਇਆ ਮੰਮੀ, ਤੁਸੀਂ ਸਿਰਫ ਹੀ ਬੈਠੇ ਹੋ। ਨਾ ਕੀ ਦੱਸਾਂ ਧੀਏ, ਇਦੋਂ ਤਾਂ ਮੌਤ ਹੀ ਆ ਜਾਂਦੀ। ਮੰਮਾ ਚੁੱਪ ਕਰੋ, ਕੀ ਹੋਇਆ ਦੱਸੋ ਤਾਂ ਸਹੀ। ਵੀਰਾ ਤੇ ਡੈਡੀ ਕਿੱਥੇ ਨੇ? ਫੋਨ ਆਇਆ ਸੀ। ਮੇਰਾ ਚੰਨਾ ਤਾਂ ਠੀਕ ਹੈ ਨਾ ਮੰਮੀ? ਹਾਂ ਪੁੱਤ, ਸਾਰੇ ਠੀਕ ਨੇ, ਪਰ ਹੁਣ ਉਹ ਤੇਰਾ ਚੰਨਾ ਨਹੀਂ ਰਿਹਾ। ਕੀ ਮਤਲਬ ਤੁਹਾਡਾ? ਪੁੱਤ, ਉਹਦੀ ਮਾਂ ਦਾ ਫੋਨ ਆਇਆ ਸੀ ਕਿ ਸਾਡੀ ਰਿਸ਼ਤੇ ਤੋਂ ਨਾ ਹੈ। ਰਿਸ਼ਤੇ ਤੋਂ ਨਾ ਹੈ? ਐਵੇਂ ਕਿਵੇਂ ਉਹ ਰਿਸ਼ਤੇ ਤੋਂ ਨਾ ਕਰ ਸਕਦੇ ਨੇ? ਪਰ ਪੁੱਤ, ਤੂੰ ਤਾਂ ਕਦੇ ਦੱਸਿਆ ਨਹੀਂ ਕਿ ਤੁਸੀਂ ਲੜਦੇ ਝਗੜਦੇ ਵੀ ਹੁੰਦੇ ਸੀ। ਮੰਮੀ, ਜੇ ਕੁਝ ਹੋਇਆ ਹੁੰਦਾ ਮੈਂ ਫਿਰ ਹੀ ਦੱਸਦੀ ਨਾ। ਮੇਰੀਆਂ ਤਾਂ ਗੁਰੂ ਘਰ ਬੈਠ ਕੇ ਮੰਗੀਆਂ ਮੰਨਤਾਂ ਵੀ ਕਿਸੇ ਸਾਗਰ ਦੀ ਛਲ ਵਿੱਚ ਹੀ ਬਹਿ ਗਈਆਂ ਨੇ। ਦਿਲ ਦੇ ਵਿਹੜੇ ਬਹਿ ਕੇ ਬਣੇ ਰੰਗਲੇ ਸੁਪਨੇ ਚਿੱਟੇ ਦਿਨ ਦੇ ਚਾਨਣ ਵਿੱਚ ਹੀ ਤਾਰੋ ਤਾਰ ਹੋ ਗਏ। ਮੰਮਾ, ਕੀ ਹੋਇਆ? ਸੋਨੂੰ ਤਾਂ ਬੁਖਾਰ ਲੱਗਦਾ। ਚਲੋ ਛੱਡੋ ਰੋਟੀਆਂ, ਤੁਸੀਂ, ਮੈਂ ਆਪ ਹੀ ਬਣਾ ਲੂੰਗੀ, ਤੁਸੀਂ ਦਵਾਈ ਲਓ ਜਾ ਕੇ।
ਮੰਮਾ ਆ ਦਵਾਈ ਲਓ ਤੁਸੀਂ, ਆ ਲਓ ਮੈਂ ਕੱਢ ਦਿੰਦੀ ਹੈਗੀ, ਆ ਲਓ ਲਓ ਦਵਾਈ, ਤੁਸੀਂ ਨਾ ਦਵਾਈ ਲਓ ਇੱਥੇ ਬਹਿ ਕੇ, ਮੈਂ ਨਾ ਉਹਨੇ ਰੋਟੀ ਟੁੱਕ ਕਰਕੇ ਆਉਂਦੀ ਹਾਂ। ਆ ਗਈ ਉਹ ਡੱਪ ਕੇ, ਤੁਹਾਨੂੰ ਪਿਓ ਪੁੱਤ ਨੂੰ ਕਿਸੇ ਦੀ ਚੜੀ ਲੱਥੀ ਦੀ ਪਰਵਾਹ ਹੈ ਕਿ ਨਹੀਂ? ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਹਾਏ ਹਾਏ ਮੇਰੀ ਕੁੜੀ ਨੂੰ ਲੋਕਾਂ ਨੇ ਕੀ ਕਹਿਣਾ, ਗਊ ਦੇ ਦਿਲ ਤੇ ਲੱਗੀ ਸੱਟ ਦਾ ਜਦ ਇਹਨਾਂ ਨੂੰ ਟੱਕਾ ਝੋਰਾ ਨੀ, ਲੋਕਾਂ ਦੀ ਭਾਅ ਤਾਂ ਆਪੇ ਜਗਤ ਤਮਾਸ਼ਾ ਹੋਊ। ਛੱਡੋ ਮੰਮੀ, ਤੁਸੀਂ ਕਿਉਂ ਕਲਪਦੇ ਰਹਿੰਦੇ ਹੋ, ਸਗੋਂ ਚੰਗਾ ਹੀ ਹੋਇਆ ਪਹਿਲੀ ਭਾਂਡਾ ਫੁੱਟ ਗਿਆ, ਐਵੇਂ ਕੱਲ ਕਲਾ ਨੂੰ ਆਪਾਂ ਲੁਟਾ ਕੇ ਮੈਂ ਵੀ ਕਾਸੇ ਜੋਗੀ ਨਾ ਰਹਿੰਦੀ। ਪਰ ਧੀਏ ਤੇਰੇ ਵਰਗੀ ਖੂਨੀ ਕੁੜੀ ਦਾ ਦਿਲ ਦੁਖਾ ਕੇ ਰੱਬ ਤੋਂ ਨੀ ਡਰੇ? ਹਾਏ ਰੱਬਾ, ਤੇਰੇ ਭਾਗਾਂ 'ਚ ਇਹ ਸਭ ਕਿਉਂ ਲਿਖਿਆ ਸੀ ਮੇਰੀ ਇਹ ਲਾਡਲੀ? ਲੈ ਹੁਣ ਤੁਸੀਂ ਉਪਰਾਲੇ ਦੀ ਕੀਤੀ ਤੇ ਵੀ ਪਾਣੀ ਫੇਰੀ ਜਾਂਦੇ ਹੋ, ਸਗੋਂ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਗਾ ਕਿ ਉਹਨਾਂ ਨੇ ਜੋ ਕੀਤਾ ਚੰਗਾ ਹੀ ਕੀਤਾ, ਆਪਣੀਆਂ ਟਾਈਮ ਤੇ ਅੱਖਾਂ ਖੋਲਤੀਆਂ, ਸਾਥੋਂ ਨੀ ਮੋਹਰੇ ਲੋਕਾਂ ਦੇ ਦੀਦੇ ਗਾਲੇ ਜਾਂਦੇ। ਹੋਰ ਕੀ, ਦੁਨੀਆਂ ਮੁੱਕ ਗਈ, ਜਿੱਥੇ ਹੋਣਾ ਹੋਇਆ ਆਪੇ ਹੋ ਜਾਊਗਾ। ਉਹਨੂੰ ਤਾਂ ਵੱਡੇ ਖੱਬੀ ਖਾਨ ਨੂੰ ਲੱਗਦਾ ਹੋਊਗਾ ਕਿ ਰੋਜੀ ਤਾਂ ਅੱਖਾਂ 'ਚ ਘਸੁੰਨ ਦੇ ਰੋਂਦੀ ਹੋਊਗੀ, ਪਰ ਉਹਨੂੰ ਕੀ ਰੋਂਦੀ ਆ, ਮੇਰੀ ਜੁੱਤੀ। ਹੈ ਬਾਪੂ, ਤੂੰ ਤਾਂ ਕਹਿੰਦਾ ਹੁੰਦਾ ਸੀ ਕਿ ਜਦ ਤੂੰ ਜੰਮੀ ਸੀ ਰੋਜੀ, ਜਮਾਂ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਵਰਗਾ ਰੰਗ ਸੀ। ਮੈਂ ਤਾਂ ਦੇਖਣ ਸਾਰ ਤਾਂ ਹੀ ਤੇਰਾ ਨਾਂ ਰੋਜ਼ੀ ਰੱਖ ਦਿੱਤਾ ਸੀ। ਸੌ ਗੁਰੂ ਦੀ, ਰੱਬ ਨੇ ਵਿਹਲੇ ਬਹਿ ਕੇ ਘੜੀ ਮੂਰਤ ਵਰਗੀ ਗੁੱਡੀ ਸੀ ਬੱਲਿਆ। ਅਸੀਂ ਤਾਂ ਤੈਨੂੰ ਨਜ਼ਰਾਂ ਤੋਂ ਬਚਾਉਣ ਲਈ ਕਾਲਾ ਟਿੱਕਾ ਲਾ ਕੇ ਰੱਖਦੇ ਸੀ, ਤੇਰੀ ਮੰਮੀ ਤਾਂ ਡਰਦੀ ਤੇਰੇ ਗੁਲਾਬੀ ਫਰਾਕ ਵੀ ਨਹੀਂ ਸੀ ਪਾਉਂਦੀ। ਕਿੰਨਾ ਮਾਣ ਮੱਤਾ ਹੋਇਆ, ਤੂੰ ਹੁੱਬ ਹੁੱਬ ਕੇ ਸੋਹਣੀ ਸੁਨੱਖੀ ਧੀ ਦੀ ਗੱਲ ਕਰਦਾ, ਹੁਣ ਕੀ ਹੋ ਗਿਆ? ਸੋਹਣੀ ਤਾਂ ਬਾਪੂ ਹੁਣ ਵੀ ਮੈਂ ਬਥੇਰੀ ਹਾਂ, ਬਸ ਤੇਰੇ ਝੋਰਿਆਂ ਨੇ ਗੁਲਾਬੀ ਰੰਗਤ ਨੂੰ ਪੀਲਕ ਬਖਸ਼ ਦਿੱਤੀ। ਉਹ ਜੱਬਲ ਜਿਹਾ ਚੰਨਾ ਬਾਪੂ ਪਹਿਲੀ ਵਾਰੀ ਦੇਖ ਕੇ ਸੁਰਤ ਖੋ ਬੈਠਿਆ ਸੀ। ਸੌ ਗੁਰੂ ਜੀ, ਤੇਰੇ ਤੇ ਦੇਖਣ ਵਾਲਿਆਂ ਦੀ ਨਜ਼ਰ ਨਹੀਂ ਖੜਦੀ। ਸੌ ਤੇਰੇ ਤੇ ਮੇਰੀ ਨਜ਼ਰੀ ਜੰਮ ਗਈ, ਤੇਰਾ ਹੁਸਨ ਕਾਲਜੇ ਚ ਧੂਪ ਆਉਂਦਾ। ਤੇ ਮੈਂ ਕਮਲੀ ਉਹਦਾ ਸੱਚ ਮੰਨ ਬੈਠੀ ਸੀ, ਅਸਲ ਚ ਕਰਮਾਂ ਵਾਲੀ ਪੱਤਰੀ ਚੰਦਰਾ ਰੱਬ ਲਿਖਣਾ ਹੀ ਭੁੱਲ ਗਿਆ ਸੀ। ਸੌ ਬਗਾਨੇ ਤੇ ਕਾਹਦਾ ਗਿਲਾ, ਹੁਣ ਤਾਂ ਮੇਰੇ ਧਰਤੀ ਤੇ ਵਸਦੇ ਰੱਬ, ਜਾਣੀ ਕਿ ਤੂੰ ਵੀ ਅੱਖਾਂ ਫੇਰ ਲੀਆਂ ਬਾਪੂ। ਤੇਰੇ ਮੋਹ ਪਿਆਰ ਤੇ ਲਾੜ ਲੜਾਉਣ ਵਾਲੀ ਤਾਂ ਸੁਦਬੁੱਧੀ ਖੋ ਗਈ, ਤੈਨੂੰ ਤਾਂ ਅੱਗ ਸੁਆਹ ਖਾਣ ਤੋਂ ਹੀ ਵਿਹਲ ਨਹੀਂ ਮਿਲਦੀ। ਧੀ ਦੇ ਟੁੱਟੇ ਰਿਸ਼ਤੇ ਦੀ ਪੀੜ ਨੂੰ ਤੂੰ ਕਿਵੇਂ ਤੇ ਕਦੋਂ ਜਾਣੇਗਾ ਬਾਪੂ? ਉਹਨੂੰ ਮੋਹਰਾ ਚੰਨਾ ਤੇਰੀ ਧੀ ਨੂੰ ਲੱਖਾਂ ਸੁਪਨੇ ਦਿਖਾ ਕੇ ਅੱਧ ਵਾਟੇ ਛੱਡ ਗਿਆ, ਤੇਰਾ ਡਰ ਨਹੀਂ ਸੀ ਨਾ ਉਹਨੂੰ? ਹੈ ਬਾਪੂ, ਉਹ ਰਾਤ ਤਾਂ ਮੈਨੂੰ ਅਜੇ ਵੀ ਨਹੀਂ ਭੁੱਲਦੀ ਜਦ ਮੈਂ ਆਪਦੀ ਸਹੇਲੀ ਕਰਮੋ ਦੇ ਭਰਾ ਦੇ ਵਿਆਹ 'ਤੇ ਲਾਗਲੇ ਪਿੰਡ ਬੁਟਾਰੀ ਗਈ ਸੀ। ਚੰਨ ਚੰਨਨੀ ਰਾਤ ਨੂੰ ਕੋਠੇ ਤੋਂ ਗਿੱਧੇ ਵਿੱਚ ਨੱਚਦੀ ਨੂੰ ਦੇਖ ਕੇ ਉਹ ਅਗਲੇ ਦਿਨ ਬਿਮਾਰੀ ਦਾ ਬਹਾਨਾ ਲਾ ਕੇ ਜੰਨ ਨਹੀਂ ਸੀ ਚੜਿਆ। ਆਨੀ ਬਹਾਨੀ ਉਸਨੇ ਮੈਨੂੰ ਬਾਹਰਲੇ ਘਰ ਸੱਦ ਕੇ ਦਿਲ ਦੀ ਗੱਲ ਕਹੀ ਸੀ। ਮੈਂ ਤਾਂ ਤੈਨੂੰ ਪਹਿਲੀ ਨਜ਼ਰੇ ਦੇਖਦਾ ਫੱਟੜ ਹੋ ਗਿਆ ਸੀ, ਤਾਂ ਹੀ ਤਾਂ ਅੱਜ ਮੈਂ ਜੰਨ ਨਹੀਂ ਗਿਆ। ਅੱਛਾ,
ना तेनु की लगता कि जेड़े मेरे पिछे एवं फटड़ हुंदे फिरदे ने ना मैं सब दे मल्लम लाउंदी फिरां। मैनू तेरे नाल प्यार हो गया। देख मुंडिया तेरा मेरा मेल नहीं बन सकता ते एदू मुड़ के मेरा राह रोकन की कोशिश ना करी। कह के तां मैं मुड़ आई सी पर उदों तां मेरे हुसन दा सुरदाई होया लेलड़ियां कढ़दा देखण वाला सी। मैनू कहिंदा जिंद वेच के भी तू मिल जाए तां सौदा मंजूर आ। तैनू वेखण तों बाद रोजी अखां नूं जहान फिक्का फिक्का लगदा। मेरा तत्तड़ी दा जी पिघल गया सी जदों कई महीने पिछा करदा अपने पिंड वी आ वड़िया सी। तुहाडे दोहां दी हालत हालो बेहाल होण करके मेरे मन दा भांडा भी मोह वल्लों सखना ही सी ते डर भी भारू सी। डुबदे नूं तिनके दे सहारे वाली गल हो गई सी ते मैं ओहदे मोह दे सागर च डुबकी लाउंदी लाउंदी डुबण दा डर ही भुल गई सी। ओह आपदे मोह दी गाची नाल मेरे मन दी फट्टी लिप के सारे संसे झोरे हूंज के सकून दियां चार सत्रां लिखूं मेरा मनना सी पर लिखियां दे तख्त कित्थों पलटा खांदे ने। बथेरे वादे करदा सी कि तेरे सारे दुख सुख मेरे आपां रल के तेरे टब्बर नूं भी सांभांगे। मोह मुहब्बत प्यार पूरता दुनियावी गल्लां सी रूह दी सकीरी नहीं ना पाई उहने। जदों सांझ गूढ़ी होण लगदिआं ही मैं आपदे दुख सुख फरोलने शुरू किते उहनूं तां मेरी बेबसी ही मेरी कमजोरी लगन लगी। ओही हूर भरी उसनूं लाचार ते गरीब घर दी कुड़ी लगन लगी। ਮਰਿਆਦਾ ਨੇ ਉਹਦੇ ਪੈਰ ਧਰਤੀ ਦੇ ਲੱਗਣੋਂ ਹਟਾ ਦਿੱਤੇ। ਅਕਾਲੀਆਂ ਦੀ ਪਾਰਟੀ ਨੇ ਉਹਨੂੰ ਜਨਰਲ ਸਕੱਤਰ ਬਣਾਤਾ ਸੀ। ਰੱਬ ਉਹਨੂੰ ਹੋਰ ਵੀ ਤਰੱਕੀਆਂ ਬਖਸ਼ੇ। ਮੇਰੀ ਦੁਆ ਆਏ ਮੇਰੀ ਸੱਚੀ ਸੁੱਚੀ ਮੁਹੱਬਤ ਭੁਲਾ ਕੇ ਉਹ ਹੀਨਤਾ ਭਾਵ ਤੋਂ ਡਰ ਗਿਆ। ਆਪਦੇ ਅਸਰ ਰਸੂਖ ਤੇ ਦੁਮ ਛੱਲਿਆਂ ਦੇ ਗੋਗੇ ਗਾਉਂਦਾ ਉਹ ਮੈਨੂੰ ਮੇਰੀ ਗਰੀਬੀ ਚ ਤਾਰਦਾ ਇੱਕ ਦਿਨ ਤੱਕ ਕਹਿ ਹੀ ਬੈਠਿਆ। ਕਮਾਲ ਕਰਦੀ ਆ ਤੂੰ, ਤੁਹਾਡੇ ਆਮਲੀਆਂ ਦੇ ਘਰ ਜਾ ਕੇ ਕੋਈ ਕਿੱਥੇ ਬੈਠੇ ਉੱਠੇ ਕਰੂਗਾ। 100,000 ਵੇਲੀ ਹੁੰਦੇ ਨੇ। ਚੁੱਪ ਚਾਪ ਕਿਨਾਰਾ ਕਰ ਲੈਂਦਾ। ਟੁੱਟਣ ਲਈ ਤੋਮਤਾ ਤੇ ਨਕਾਰਨਾ ਜ਼ਰੂਰੀ ਤਾਂ ਨਹੀਂ ਸੀ ਕਿ ਸਾਰੇ ਹੀ ਮਰਦ ਇੱਕੋ ਜਿਹੇ ਹੁੰਦੇ ਨੇ, ਮੋਹ ਤੋਂ ਸੱਖਣੇ। ਬਥੇਰਾ ਜਲੀਲ ਹੋਈਆਂ ਪਰ ਤੇਰੇ ਤੇ ਵੀਰੇ ਬਾਰੇ ਮੈਥੋਂ ਸੁਣਿਆ ਨਾ ਗਿਆ। ਉਹ ਜਾਣਦਾ ਤੁਹਾਡੇ ਆਮਲੀਆਂ ਦੀ ਔਕਾਤ ਨੂੰ ਮੈਂ ਜਾਤ ਦੀ ਕੋੜ ਗੜ ਲਈ ਸ਼ਤੀਰਾਂ ਨਾ ਜੱਪੇ ਚੱਲ। ਬਸ ਫੇਰ ਕੀ ਸੀ, ਮੈਂ ਰੋਸਾ ਜ਼ਾਹਰ ਕਰਨ ਲਈ 2 ਦਿਨ ਫੋਨ ਨਾ ਚੱਕਿਆ ਪਰ ਉਹ ਤਾਂ ਟੁੱਟਣ ਲਈ ਤਿਆਰ ਹੀ ਬੈਠਾ ਸੀ। ਮੈਂ ਤਾਂ ਫਿਰ ਵੀ ਕਿੰਨੇ ਦਿਨ ਉਹਦੇ ਫੋਨ ਦੀ ਉਡੀਕ ਕਰਦੀ ਰਹੀ। ਦਿਲ ਦੇ ਸੌਦੇ ਵਿੱਚ ਬੜਾ ਘਾਟਾ ਖਾਧਾ ਬਾਪੂ, ਤੇਰੇ ਤੋਂ ਕਾਹਦਾ ਪੜਦਾ। ਉਹ ਤਾਂ ਫੇਰ ਸਤਵਗਾਨਾ ਸੀ, ਤੂੰ ਤਾਂ ਮੇਰਾ ਆਪਦਾ ਬਾਪ ਹੈ ਨਾ, ਮੇਰਾ ਜਨਮਦਾਤਾ, ਤੈਨੂੰ ਮੇਰੇ 'ਤੇ ਭੋਰਾ ਰਹਿਮ ਨਹੀਂ ਆਇਆ। ਅਤੇ ਆ ਵੀਰ ਜਿਹਨੇ ਜਿੱਦਣ ਦੀ ਸੁਰਤ ਸੰਭਾਲੀ ਹੈ ਹਰ ਸਾਲ ਗੁੱਟ 'ਤੇ ਆਸ ਨਾਲ ਰੱਖੜੀ ਬੰਨ੍ਹਦੀ ਆ ਕਿ ਜ਼ਿੰਦਗੀ ਭਰ ਸਾਥ ਦੇ ਕੇ ਰੱਖਿਆ ਕਰੂਗਾ, ਪਰ ਇਹਦੀ ਤਾਂ ਹੁਣ ਆਪਦੀ ਕਲਾਈ ਮਨ ਮਨ ਕੰਬਦੀ ਆ। ਇੱਕ ਦਿਨ ਡਿੱਗਦੇ ਨੂੰ ਬੋਚਦੀ ਦੀ ਮੇਰੀ ਵੀ ਗਰਦਨ ਦੀ ਨਾੜ ਚੜ ਗਈ। ਥੱਬਾ ਗੋਲੀਆਂ ਅਤੇ ਕੈਪਸੂਲਾਂ ਤੋਂ ਇਲਾਵਾ ਟੀਕਿਆਂ ਨਾਲ ਇਹਦੀਆਂ ਬਾਹਾਂ ਦੀਆਂ ਨਾੜਾਂ ਬਿੰਨੀਆਂ ਪਈਆਂ ਨੇ। ਇਹਦਾ ਰੱਤ ਚੂਸਿਆ ਪੀਲਾ ਭੂਖ ਸਰੀਰ ਦੇਖ ਕੇ ਮੇਰੀ ਹੂਕ ਨਿਕਲ ਜਾਂਦੀ ਹੈ। ਘਰ 'ਚ ਜਵਾਨ ਪੁੱਤ ਕਿਹੜੇ ਪਾਸੇ ਲੱਗ ਕੇ ਨਿਗਰ ਰਿਹਾ, ਤੈਨੂੰ ਭੋਰਾ ਫਿਕਰ ਨਹੀਂ। ਸਿਆਣੇ ਸੱਚ ਹੀ ਕਹਿੰਦੇ ਨੇ, ਮਾਂ ਪਰ ਧੀ ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ। ਇਹਨੇ ਤਾਂ ਹੱਦ ਬੰਨੇ ਹੀ ਟਪਾ ਦਿੱਤੇ। ਮੈਨੂੰ ਨਹੀਂ ਲੱਗਦਾ ਕਿ ਤੇਰੇ ਘਰ ਦੀ ਦਿਹਾਲੀਜ਼ ਨੂੰ ਵਾਰਸ ਦੀ ਆਮਦ ਨਸੀਬ ਹੋਊ। ਵੇਖ ਬਾਪੂ, ਤੂੰ ਥੋੜ੍ਹੀ ਸਿਆਣਪ ਵਰਤਦਾ ਤਾਂ ਕਿੱਥੇ ਅੱਜ ਤੇਰੀ ਸਰਦਲ ਅਤੇ ਭਾਬੋ ਦਾ ਡੋਲਾ ਉਤਰਨਾ ਸੀ। ਸ਼ਹਿਨਾਈਆਂ ਗੂੰਜਦੀਆਂ, ਪੋਤੇ ਪੋਤੀਆਂ ਤੇਰੇ ਕਨੇੜੇ ਚੜ ਚੜ ਖੇਡਦੇ, ਮੰਮੀ ਸਰਦਾਰਨੀ ਬਣੀ ਮੰਜੇ 'ਤੇ ਬੈਠੀ ਰਾਜ ਕਰਦੀ, ਅਤੇ ਮੈਂ
मैं तेरी लाडली थी, चावा लदी थी, मार नाल जिंदगी नु मोल दी। तू आप मैनू सजीता जी नू कलावे भर के डोले च बिठा के विदा करदा। सखियां सुहाग गाउंदियां, कोई कलीरे बंदा, मामा नहाई तो ही वेले ठूठियां भोरदा। हुण तेरी धी दी कुंदन काया झोरिया ने खा ली बापू। हर रात डरदी आ कि पता नहीं करदा सूरज किहो जिहा चढ़ू। करदा हर जी गम जां नशे दी मार लाश बन के अंदर डिगदा। अद्धी रात अब्बड़ वाहे उठ उठ के तुहानूं दोनां नूं टोटो के वेखदी रहिंदी आ। हलूंदी आ, पानी पिउंदी आ, तुहाडे साहां दी सरगम चलदी वेख के मैनूं चैन पैंदी आ। रोज़मर्रा अखबार च माड़ियां खबरां पढ़ के मेरे सांस उत्ते रहिंदे ने। चन्ने दे छड जाण दा दुख तां उन्ना वड्डा नहीं जिन्ना तुहाडी सलामती दा झोरा है। मैं तां सारी उम्र तेरा पुत बन के तेरे वेहड़े दी छावें कट लैंदी, पर कोई ठंडे बुले दी आस तां दे बावला। वेख किवें बेसुरत पए हो दोवें, जे कोई चोरू चक्का ही आ जावे तां कोई मर्द बचाउण दे हाल च ही नहीं। मैं तां सुनिया जवान धियां दे मापिआं दी रातां दी नींद ही उड जांदी है। पता नहीं तुसीं किवें घोड़े वेच के सुत्ते हो। मेरे लिए रिश्तिया दे सारे रुख ही छा भी होने क्यों हो गए बापू। पंद्रह किले पैली दा मालक सी तू, हुण डूढ़ किला ते आ घर बचे आ। सुनिया ये भी गहने धरया तैं, जे ना चढ़ाया तो नीले अंबर थले पता नहीं कित्थे कित्थे रुलना पो। किसे भैन भाई ने छत सांझी नहीं करनी, बुझे चुल्हे का भी कोई सरीक होंदा भला। सोच सोच के मेरी देह कंबल लगती है। चल ये झोरा छड, सियाने कहंदे हुंदे आ कि दौलत तां कांग बनेरे वर्गी हुंदी है, हत्थां पैरां दी मैल हुंदी है, फिर बन जो। पर जे कल कलानू तैनूं कुछ हो गया तो साडा मामा धीआं दा की बनू, सोचिया कदे? बहुता कहनी आ तो तेरे तो झल्लिया नहीं जांदा, रोण लग पैंदा है। तेरी बेबसी मेरे तो जरी नहीं जांदी। हुण तां नशा छड़ाऊ केंद्र वाले भी तुहाडे दोहां तो तौबा कर गए। रोज़ तरह तरह के मुश्टंडे तुहानूं दोनों नूं माल पत्ता देण लैण आउंदे, मेरे वाल अखां पाड़ पाड़ तकदे ने जिवें किसी शिकारी नूं शिकार मिल गया होवे। नशे दी इह हनेरी विच कहिंदे कहाउंदे सरदार दा घर तुंबा तुंबा हो उड्डिया। हुण हाड़ा तेरी इह ना मुराद कमजोरी मेरी बली ना दे देवे। सोच के रूह सुके पत्ते वांग कांबदी है, देखी गऊ मार ना कर देवी। बेगुनाह हुंदिया भी देख मैं किन्ना हनेर ढूंढदी आ। लोकां दे कपड़े सियों के घर दा तोरी फुरका तुरदी आ। जे चार छिल्लर छोड़दी आ तां तुहाडी बेबसी मूहरे चढ़ा दिंदी आ, सारे खल खूंजे हूंज मारदी आ। रोजी पैसे दे मैनूं। मेरे कोल है नहीं गे पैसे। रोजी पैसे दे मैनूं 150 रुपया, हुण तां तैनूं सलाई दा दे के गई हो। तैनूं क्या ना है नहीं मेरे कोले। हाय ओए करे भी चाहिदे आ। हाय हाय मैं की करा इन्हां दा, प्यो पुत ने शर्म ही ला छड्डी आ। वे इन्हें समान लियाना सी सिलाई कढ़ाई दा। हड़ा सच दस मेरे बापू, तेरी शरीरिक पीड़ सचमुच मेरी मानसिक पीड़ तो भी वड्डी है। उठ मेरे बावल राजिया, इंज ना कर ज्यों जोगिया। तेरी पग दा शमला सदा उच्चा रहे, कोई आशीष दे। सिर पलोस के कह ये बुरा सुपना सी मेरी लाडलिए धीए रानिए।
गल पुत, राती फेर लिखती रही हाँ अधूरे खत। नहीं मां, नहीं ता। ना धीए राणीए, बुकल च गम लुकोया नहीं लुकते। मां मैं तेरी, तू किदे कोल परदे पौनी है? तेरे दिल दियां ता मेरे नोहा च ने पुत, पीड़ी जर्द ता तू होई पई आ, जिदे दा नंगल आला ने पत्थर मारिया। तुसी मम्मी आपी गल्ला बनाई जाओ ता गल होर है, नहीं तो मेरी जुत्ती दे याद नहीं। चलो छड्डो मेरी गल, तुसी अपना ख्याल रखो। हुण लोका पिछे एमी अपनी जिंद सूली थोड़ी टंगनी है। शुक्र है रब्बा, हंजू बेरंग हुंदे ने, नहीं तो मेरे नी भागी दे खबरे की तौम तां लाउंदे। गरीबड़ी दी तीतियां नी भला किसे दी कुछ लगदी हुंदी है।